ਅੱਛਾ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਉਹਨਾਂ ਆਖਿਆ ਜੀ ਉਹ ਇੱਕ ਹਜ਼ਰਤ ਅਬੂਬਕਰ ਪੁੱਤਰ ਦੇ ਘਰੋਂ ਦਾਈਆਂ ਨਹੀਂ ਲੈ ਕੇ ਗਈਆਂ ਸਰਕਾਰ ਨੂੰ, ਕਿਉਂਕਿ ਹਜ਼ਰਤ ਅਬੂਬਕਰ ਪੁੱਤਰ ਗਰੀਬ ਸਨ, ਚੌਵੀਆਂ ਦੇ ਨਿਆਣੇ ਲੈ ਗਏ। ਅੱਲਾ ਇਸ ਮੌਲਵੀ ਦਾ ਬੇੜਾ ਹੀ ਵਰਤਾ ਦਿੱਤਾ ਜਿਹਨੇ ਇੰਜ ਦਾ ਤਾਰਸ ਕਮਾਇਆ ਹਜ਼ਰਤ ਅਬੂਬਕਰ ਪੁੱਤਰ ਦਾ। ਹਾਂਜੀ ਉਹ ਮੈਂ ਉਹਨਾਂ ਦੱਸਿਆ, ਉਹਨਾਂ ਆਖਿਆ ਕਿ ਉਹ ਦਸ ਊਠ ਹੋਰ ਖੋਲ ਲਿਆ, ਦਸ ਊਠ ਹੋਰ ਪਾ ਲੈਂਦੇ ਆ, ਦਸ ਹੋਰ ਪਾ ਲੈਂਦੇ ਆ। ਇਹ ਉਹ ਸ਼ਹਿਨਸ਼ਾਹ ਨੇ ਜਿਹਨਾਂ ਦੇ ਘਰਾਂ ਚ ਹਜ਼ਾਰਾਂ ਲੋਕ ਲੰਗਰ ਕਰਦੇ ਸਨ। ਸਰਦਾਰ ਸਨ ਮੱਕੇ ਦੇ, ਡੇਰੇਦਾਰ ਸਨ, ਡੇਰਾ ਉਦੋਂ ਵੀ ਇਹਨਾਂ ਦਾ ਹੀ ਚੱਲਦਾ ਸੀ ਤੇ ਡੇਰਾ ਅੱਜ ਵੀ ਉਹਨਾਂ ਦਾ ਚੱਲਦਾ। ਵਾਹ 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 ਵਾਹ, ਮੈਂ ਸਰਕਾਰ ਦੇ ਕਦਮਾਂ ਤੋਂ ਕੁਰਬਾਨ ਜਾਵਾਂ।
ਇਹ ਛੱਤ ਤੋਂ ਅੱਗੇ ਤੁਹਾਨੂੰ ਨਜ਼ਰ ਆਉਂਦਾ? ਮੈਨੂੰ ਵੀ ਨਜ਼ਰ ਨਹੀਂ ਆਉਂਦਾ ਤੇ ਅੰਮਾ ਹਲੀਮਾ ਨੂੰ ਵੀ ਨਹੀਂ ਸੀ ਆਉਂਦਾ। ਲੇਕਿਨ ਜਦੋਂ ਅੰਮਾ ਹਲੀਮਾ ਸੈਯਦਾ ਆਮਨਾ ਦੇ ਕਮਰੇ ਦੇ ਵਿੱਚ ਵੜ ਕੇ ਉਦੋਂ ਨੂੰ ਛੱਤ ਤੋਂ ਉੱਤੋਂ ਵੀ ਜਾਂਦਾ ਨੂਰ ਨਜ਼ਰ ਆਇਆ। ਅੰਮਾ ਹਲੀਮਾ ਅਜੇ ਅੱਜ ਖਲੋਤੀਆਂ ਨੇ, ਉਹਨਾਂ ਨੂੰ ਛੱਤ ਤੋਂ ਅੱਗੇ ਵੀ ਨਜ਼ਰ ਆਇਆ। ਪਾਕ ਆਮਨਾ ਦੇ ਨਜ਼ਰ ਦਾ ਕਮਾਲ ਕੀ ਹੋਇਆ? ਦੇਖੋ ਅੱਜ ਮੈਂ ਆਪਣੀ ਮਾਂ ਨੂੰ ਕੀ ਦਿੱਤਾ। ਦੇਖੋ ਅਬਦੁਲ ਮੁਤਲਬ ਦੇ ਪੋਤੇ ਨੇ ਅੱਜ
ਪਾਈ ਮਨ ਕੀਰਤ ਆਰਮ ਇਸਲਾਮ ਜਿਹੜਾ ਜੰਨਤ ਵਰਗੀ ਵੱਡੀ ਨਿਮਤ ਦਾ ਵਾਰਸ ਹੋਵੇ ਬਲਕਿ ਪਾਕ ਨਬੀ ਦੀ ਸ਼ਾਨ ਦੇ ਤੋਂ ਵੀ ਵੱਡੀ ਹੈ ਜੰਨਤ ਤੋਂ ਵੀ ਕਿਉਂ ਜੰਨਤ ਦੇ ਸਰਦਾਰ ਤੇ ਉਹਦੇ ਦੋਹਤੇ ਮੈਂ ਵੀ ਮੈਂ ਸਾਥੀ ਤੌਰ ਤੇ ਨਹੀਂ ਇਹ ਤੇ ਮੇਰੇ ਦੋਹਤਿਆਂ ਦੀ ਹੈ جو بھی کسی نو دینا کیونکہ وارث ہونے وہ برادر نے اسلام یہ جڑا دسیا جائے کہ غریب سن اچھا اما جی حلیما لے کے ترے انہوں نے ہو گئے بارے نیارے میرا دل کیا کہ میں حضرت اسود کا بوسا لواں میں اس بچے نو بوسا دواں میں اودے نال لاواں لیکن میں جے سوچیا ہی ہے تو میں حیران رہ گئی نکلیا آ کے میرے پاک نبی نے پاک بھلا نہ چمڑ گیا پاک نبی کے چہرے نہ چمڑ گیا اپنے مکان جڑیا لگا رہا میں کالا جنتی ہوا کہ نکل کے باہر آ جا اللہ نے زبان دیتی انہوں نے فرمایا ماں حلیمہ تین پتا ہے میرے تے اج کون بیٹھا ہے انہوں نے آخیا نہیں پر میں میرے تے اج براق دا شاہ سردار شکر کرے کہ اللہ پاک نے سانوں تے محمود دا نبی